और बाकी पोलिंग स्टेशन ते आ गए हैं वोट कास्ट करन, लेकिन बहुत ज़्यादा रश हैगा। बाकी देखने लगता भी शाम पूरी हो जानी हैगी, ते तकरीबन इत मामला काफ़ी ख़राब है। तकरीबन सुबह का जो दे बंदे आए ने ना, उस टाइम दे जलीलो खुआर होने लगे ने, ते कोई वापस चले गए ने पर्चियाँ बनवा के, इस करके बाकी देखने कदों साड़ी वारी आती हैगी। भाई जहाज को आ गए जनाब, अस्सलाम वालेकुम। साडा वीर लगा होया जदों विखी वे हुण थक्या नहीं सही, रात जोड़ जोड़ के हुण फिर जोड़ी जाना। बाकी बहुत खूबसूरत ने यार हैं चप्पलां जुतियां वगैरह, 10 डिजाइन नवे लैन दे सी गए, अच्छीयां ने यार। हां अच्छीयां आंदियां ने, चलो सही है। मतलब मर्दावियां भी अच्छा ब्रांड है, बच्चियां दियां शूज वगैरह बाकी है, चप्पलां वगैरह सोहनी है। हां बच्चियां दी बड़ी खूबसूरत ने ना, छोटे बच्चे और बेगम नु क्या, मैंने तो भूख लगी खोती, पहले रोटी खिलाओ तो फिर वोट कास्ट करके आवांगे। थोड़ा जहा मेरे वास्ते बना रहे ने आटा, ते रोटी खा के और फिर इंशाल्लाह वोट कास्ट करने। बिस्मिल्लाहिर्रहमानिर्रहीम, अस्सलाम वालेकुम, की हाल है तमाम बड़ा भाई? ठीक ठाक हो? अल्हम्दुलिल्लाह मैं बिल्कुल ठीक ठाक हाँ। गुड मॉर्निंग दोपहर दी, और रात नु तुसीं वेख्या होणा व्लॉग दे विच असीं घर पहुंचे असीं खैर सलामती, और सुबह सुबह उठ के ना तैयारी की है क्योंकि अज 8 फरवरी है और वोट कास्ट करना है। अबू जी वोट कास्ट करके भी आ गए, तो मैं हाल तिकर कर ही हाँ तैयारी कर रहा। और बेगम नु क्या, मैंने तो भूख लगी खोती, पहले रोटी खिलाओ तो फिर वोट कास्ट करके आवांगे। थोड़ा जहा मेरे वास्ते बना रहे ने आटा, ते रोटी खा के और फिर इंशाल्लाह वोट कास्ट करने। और बच्चों ने सफाई वगैरह कर लिए, ते अबू जी अस्सलाम वालेकुम, फिर एक बार फिर जो वेखने बहना भाई उन्होंने वास्ते लै रहा यार, वेख ला ज्याती और आ लैके आए उधरों मछलियां सी बाजी नई दौरान नु फड़ के सामने फड़ के लिया सी, जिस तरह छोटी छोटिया छोटिया भी नहीं है, पानी सारा तो खराब करता हूं, मछलियां नहीं दिख रही है, देख ला यार सारिया बैठी वड्डिया वड्डिया मछलियां है थले बैठी है मछलियां, देखी बाहर आएगी हाँ, ओ बहुत तेज है जी ना, ओ हो गया जी हो गया जी, पता नहीं की करूंगा। आहो देखी बाहर ना छाल मार दे, अगे दो बारी बाहर डिग गया जाके इस तरह ही। नूर मछलियां ना खेल रहे हैं तू? नूर खेल रही है मछलियां। और मेरे वेखन वाले तमाम भैन भाई, जिथे रवन खुश रवन आबाद रवन, हकीकत जेडी कंट्री च जेडी यानी कि जगह ते सेटल है, अल्लाह पाक उन्होंने उन्होंने घराने च खुशियां अता फरमावे, क्योंकि साडियां दुआवां उन्होंने नाल हैगियां ने। और तुसी भी साडे वास्ते दुआ की करो, साडे मुल्क वास्ते दुआ की करो, असीं तुहाडे मुल्कां वास्ते बहुत दुआवां करने हैं, क्योंकि अल्लाह पाक की यह बनाई हुई छोटी जी सल्तनत उत्ते जितने मुल्क है ने साड़िया दुआवा उन्होंने नाल है, जेडे मेरे अल्लाह पाक ने मखलूक बनाई है, मेरे भैन भाई है ने, चैनल वेखते ने नहीं वेखते है ने, इस प्लेटफार्म से है नहीं है, सारे वास्ते दिलो दुआ अल्लाह के हुक्म न। और साडे मुल्क यानी कि ना इंतखाबात हो रहे हैं, दुआ करे जे खैर सलामती अल्लाह पाक ये इंतखाबात करावे, और जेड़ा सदर मुंतखब होवे या वजीर आजम बने, अल्लाह पाक उनकी तरफों साडे मुल्क दे विच खुशहाली पुर अमन यानी कि सानू रहने की तौफीक अल्लाह पाक देवे, और हर वास्ते दुआ करनी चाहिए। इस तरीके देखना कि आलमी दुआ होगी, इस तरीके तुसी भी कहना है कि आमीन, मैं भी कह रहा आमीन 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 इंशाअल्लाह अल्लाह दे हुक्म नाल। खैर सलामती इलेक्शन भी हो जाएंगे, और जेड़ा साडा सदर वजीर आजम होगा इंशाअल्लाह अच्छे अच्छे काम करेगा, और सानू उम्मीद है कि सानू आने वाले वक्त साडे बच्चों का मुस्तकबिल अच्छा होगा, और सानू कोई दुश्वारी नहीं होगी इंशाअल्लाह। बाकी चलने हैं बाहर फसलों की सैर करके आने हैं, क्योंकि उधर हवा ज़्यादा तेज़ है जी, तेज़ हवा भी अच्छी लग रही है जो का नया है तैयार होया। और बाकी
ਆਪਣੇ ਘਰ ਦਾ ਬੈਰੂਨੀ ਮੰਜ਼ਰ। ਆ ਜਾ ਨੂਰ, ਨੂਰ ਕਿਹਾ ਮੈਂ ਨਾਲ ਹੀ ਜਾਣਾ ਹੈਗਾ। ਗੁਆਂਢੀਆਂ ਦੀ ਮੁਰਗੀ ਸਾਨੂੰ ਲੈ ਲਿਆ। ਚੱਲ ਚੱਲ ਗਿਰਨੀ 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 ਇਸਕੋ। ਵੋਟ ਦੇਣਾ ਆਨਾ ਮੈਂ, ਰੋਟੀ ਖਾ ਲਵਾਂ, ਭੁੱਖੇ ਪੇਟ ਨਹੀਂ ਦੇਣਾ ਚਾਹੀਦਾ। ਹੈ ਜਿੱਥੇ ਆਖੇ ਉੱਥੇ ਦੇ ਦੇਵਾਂਗੇ ਜਨਾਬ ਆਪਾਂ। ਤੂੰ ਨਾਲ ਜ਼ਰੂਰ ਆਉਣਾ ਸੀ ਦੱਸ। ਹਾਂ ਹਾਂ, ਵੇਖ ਆਪਣੀ ਗੰਦਮ ਦੀ ਫਸਲ ਕੈਸੀ ਹੈ। ਨਹੀਂ ਨਹੀਂ ਵਿੱਚ ਵਿੱਚ ਪਾਣੀ ਆਉਂਦੇ, ਤੂੰ ਅੱਗੇ ਅੱਗੇ ਭੱਜ, ਅੱਗੇ ਅੱਗੇ ਭੱਜ ਜਾ। ਚੱਲ ਸੋੜਾ ਜਿਹਾ ਰਸਤਾ ਹੈਗਾ ਅਤੇ ਨਾਲ ਨਾਲ ਇਹ ਵੀ ਗਿਰਿਆ ਤਾਂ ਮੈਨੂੰ ਹੀ ਗਿਰਿਆ। ਬਾਕੀ ਠੰਡੀ ਹਵਾ ਚੱਲੀ ਹੋਈ ਹੈ ਬਿਲਕੁਲ। ਗਿਰੇਗੀ ਆਰਾਮ ਨਾਲ, ਤੇਰਾ ਭਲਾ ਹੋਵੇ। ਬੱਚਿਆਂ ਦੀ ਅੱਲਾ ਜ਼ਿੰਦਗੀ ਕਰੇ ਮਾਸ਼ਾਅੱਲਾ। ਇਸੇ ਤਰੀਕੇ ਅਸੀਂ ਹੁੰਦੇ ਸੀ, ਦੌੜਦੇ ਹੁੰਦੇ ਸੀ, ਦੌੜਾਂ ਲਾਉਂਦੇ ਹੁੰਦੇ ਸੀ ਜਿਸ ਤਰ੍ਹਾਂ ਦੌੜਾਂ ਲਾ ਰਹੇ ਨੇ। ਅੱਲਾਹੁ ਅਕਬਰ। ਬਾਕੀ ਕਿਤਨੇ ਵੱਡੇ ਵੱਡੇ ਹੋ ਗਏ ਪੌਦੇ ਬੀਜ ਵਾਲੇ। ਹਾਂ ਉਹ ਚਾਚਾ ਪੱਠੇ ਕੱਟ ਰਿਹਾ। ਦੁਕਾਨ ਲਾਵਾਂਗੇ ਪੁੱਤਰ, ਪੈਸੇ ਆ ਲੈਣ। ਸਮਾਨ ਆਪਣੇ ਕੋਲ ਪਿਆ, ਆਲੂ ਪਏ ਨੇ ਪੁੱਤਰ, ਦੂਸਰੀਆਂ ਚੀਜ਼ਾਂ ਕੋਈ ਨਹੀਂ ਹੈਗੀਆਂ। ਇਹ ਤਾਂ ਮਿੱਟੀ ਲੈ ਕੇ ਜਾ ਰਿਹਾ। ਹਾਂ ਮਿੱਟੀ ਸਜਾਦ ਕੀ ਕਰੂ, ਲੈ ਕੇ ਜਾ ਰਿਹਾ। ਹਾਂ ਅੱਜ ਧੁੱਪ ਨਿਕਲੀ ਹੋਈ ਤਾਂ ਉੱਥੇ ਦੇਖਦੇ ਹਾਂ, ਸਬਜ਼ੀਆਂ ਵੀ ਗੱਡੀਆਂ ਹੋਈਆਂ ਹੈਗੀਆਂ ਨੇ। ਹਸਨ ਉੱਥੋਂ ਰੋਜ਼ਾਨਾ ਆ ਕੇ ਦੇਖਦਾ, ਤੁਹਾਨੂੰ ਦਿਖਾਉਂਦਾ। ਇਹ ਮਿੱਟੀ ਸਜਾਦ ਕੀ ਕੀਤੀ, ਕਿੱਥੋਂ ਕੱਟੀ? ਮਿੱਟੀ ਪੱਟੀ ਫਿਰਦਾ, ਪਤਾ ਨਹੀਂ ਕਿੱਥੋਂ ਪੱਟੀ ਹੈਗੀ। ਆ ਜਾ ਨੂਰ ਆਪਾਂ, ਉਹ ਦੇਖੀਏ ਸਬਜ਼ੀਆਂ ਉੱਥੇ ਲੱਗੀਆਂ ਹੋਈਆਂ। ਕੀ ਚੀਜ਼? ਖੁਰਾਕ ਮੱਛਲੀਆਂ ਦੇ ਇੱਥੇ ਗੁਗਲ ਦੀ ਖੁਰਾਕ ਮੱਛਲੀਆਂ। ਔਰ ਜੇ ਅਗਰ ਸੁਬਹ ਸੁਬਹ ਆਉਂਦੀ ਨਾ ਤਾਂ ਤਰੇੜ ਹੋਣੀ ਸੀ ਥੱਲੇ, ਅਤੇ ਜੁੱਤੀਆਂ ਖਰਾਬ ਹੋਣੀਆਂ ਸੀ। ਹੁਣ ਜੁੱਤੀਆਂ ਨਹੀਂ ਖਰਾਬ ਹੋਣਗੀਆਂ ਤਾਂ ਕਰਕੇ ਦੇਖਣ ਆ ਰਹੇ। ਇੱਥੇ ਵੀ ਸ਼ਾਇਦ ਗਿੱਲੇ ਹੋਣ ਹੈਗੀ ਹਾਲੇ ਗਿੱਲੀ। ਕੀ ਚੀਜ਼? ਨਹੀਂ ਨਹੀਂ ਕੋਈ ਸ਼ਾਹ ਨਹੀਂ ਪੱਟਣੀ ਹੈਗੀ ਮੱਛਲੀਆਂ ਵਾਸਤੇ। ਬਾਕੀ ਇਹ ਛੋਟਾ ਛੋਟਾ ਧਨੀਆ ਹੈਗਾ, ਇਹ ਪਾਲਕ ਰਹੀ, ਅਤੇ ਇਹ ਬੰਨੇ 'ਤੇ ਹੈਗਾ ਧਨੀਆ। ਸਹੀ ਹੈ, ਪਿੰਡ ਵਾਲਿਆਂ ਵਾਸਤੇ ਸਹੂਲਤ ਹੈ। ਮਾੜਾ ਮੋਟਾ ਜੇ ਧਨੀਆ ਵਗੈਰਾ ਨਾ ਹੋਇਆ ਇੱਥੋਂ ਪੱਟ ਲਿਆ। ਇਹ ਦੇਖੋ ਕਿਤਨਾ ਪਿਆਰਾ ਧਨੀਆ ਹੈ, ਮਾਸ਼ਾ। ਔਰ ਇਹ ਰਿਹਾ ਲਸਣ, ਕਿਤਨਾ ਪਿਆਰਾ। ਇਹ ਦੇਖੋ, ਮੇਰੀ ਸਿਸਟਰ ਵੀ ਹੈਗੀ ਉੱਥੇ ਕਿਚਨ ਦੇ ਵਿੱਚ ਨਾ, ਬੁਆਈ ਕਰ ਰਹੀ ਸੀ ਇਹਨੂੰ ਥੋੜ੍ਹਾ ਜਿਹਾ ਨਾ ਫੁਟਾ ਕੇ, ਅਤੇ ਉਸ ਤੋਂ ਬਾਅਦ ਕਿਚਨ ਦੇ ਵਿੱਚ ਲਾਉਣ ਲੱਗੀ ਸੀ। ਅਗਲੇ ਦਿਨ ਮੈਂ ਦੇਖ ਰਿਹਾ ਸੀ, ਮੈਂ ਬੜਾ ਹੱਸਿਆ ਸੀ। ਔਰ ਸਿਸਟਰ ਕਿਹੜੀ ਹੈ, ਮੈਂ ਨਾਮ ਵੀ ਲੈ ਦਿੰਦਾ ਤੁਹਾਨੂੰ। ਔਰ ਸਿਸਟਰ ਸਮੀਰਾ ਹੈਗੀ UK ਦੀ, ਅਤੇ ਬਹੁਤ ਸਾਡੇ ਨਾਲ ਪਿਆਰ ਹੈਗਾ ਉਹਦਾ, ਔਰ ਸਾਡਾ ਵੀ ਉਹਦੇ ਨਾਲ ਬਹੁਤ ਪਿਆਰ ਹੈਗਾ। ਮੇਰੇ ਬੱਚਿਆਂ ਨਾਲ ਬਹੁਤ ਪਿਆਰ ਕਰਦੀ ਹੈਗੀ। ਮਾਸ਼ਾਅੱਲਾ ਪਾਕ ਉਹਦੀ ਲੰਬੀ ਜ਼ਿੰਦਗੀ ਉਮਰ ਦਰਾਜ਼ ਕਰੇ। ਔਰ ਉਹ ਲਸਣ ਇਹੋ ਜਿਹਾ ਬੋ ਰਹੀ ਸੀ ਵਿੱਚ ਉੱਥੇ ਕਿਚਨ ਦੇ, ਥੋੜ੍ਹਾ ਥੋੜ੍ਹਾ ਮਤਲਬ ਨਾ ਇਤਨਾ ਇਤਨਾ ਫੁੱਟਿਆ ਹੋਇਆ ਸੀ, ਅਤੇ ਬਾਕੀ ਗਲਵਜ਼ ਵਗੈਰਾ ਪਲਾਸਟਿਕ ਦੇ ਹੈਗੇ ਸੀ, ਅਤੇ ਉਹਨਾਂ ਦੇ ਵਿੱਚ ਨਾ ਯਾਨੀ ਕਿ ਸਿਰਫ ਪਾਣੀ ਤਾਂ ਹੋਵੇਗਾ। ਔਰ ਕਿਚਨ ਦੀ ਸ਼ਾਨਦਾਰ ਲੋਕੇਸ਼ਨ ਬਣ ਜਾਏਗੀ ਇੱਕ ਕਿਸਮ ਦੇ, ਔਰ ਤਾਜ਼ਾ ਲਸਣ ਹੋਵੇਗਾ। ਜਦੋਂ ਮਤਲਬ ਇਹ ਜ਼ਾਇਕੇ ਵਾਸਤੇ ਪੱਟਣਾ ਹੋਏ, ਇੱਕ ਡਲੀ ਪੱਟ ਲਈ ਔਰ ਵਿੱਚ ਸਾਲਣ ਦੇ ਪਾ ਲਈ, ਆਂਡੀ ਵਗੈਰਾ ਯਾਨੀ ਕਿ ਨਾ ਉਹਦੇ ਨਾਲ ਬਹੁਤ ਜ਼ਿਆਦਾ ਤੁੜਕੇ ਲਾਉਣ ਵਾਸਤੇ ਬੜਾ ਜ਼ਬਰਦਸਤ ਹੁੰਦਾ ਹੈਗਾ। ਬਸ ਕਰ ਨੂਰ, ਨਾ ਪੱਟ ਬੇਟਾ ਨਾ, ਬਸ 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 ਕਰ। ਹਾਂ ਬਹੁਤ ਨੇ, ਚਲੋ ਆ ਜਾ। ਦੇਖੋ ਮਾਸ਼ਾਅੱਲਾ ਘਰੋਂ ਨਿਕਲੇ ਹੈ ਅਤੇ ਕਿਤਨੀ ਸਾਫ਼ ਫਿਜ਼ਾ 'ਤੇ ਇੱਥੇ ਆ ਗਿਆ ਕਰੇ। ਮਤਲਬ ਹੈ ਨਾ ਬੱਚੇ ਸਫਾਈ ਕਰ ਰਹੇ ਸੀ ਸਿਹਨ ਦੀ, ਅਤੇ ਉੱਥੇ ਗੱਟਾ ਵਗੈਰਾ ਉੜ ਰਿਹਾ ਸੀ। ਮੈਂ ਤਾਂ ਕਰਕੇ ਨਾ ਬਸ ਨਾ ਐਵੇਂ ਬਹਾਨਾ ਬਣਾ ਕੇ ਨਿਕਲਿਆ ਬਾਹਰ, ਔਰ ਨੂਰ ਵੀ ਮੇਰੇ ਨਾਲ ਹੀ ਆ ਗਈ। ਅੱਬੂ ਜੀ ਹਾਲੇ ਬੈਠੇ ਨੇ, ਉਹ ਮੋਟਰਸਾਈਕਲ ਖੜ੍ਹਾ ਹੈ ਹਾਲੇ ਤੀਕਰ ਉਹਨਾਂ ਦਾ। ਔਰ ਬਾਕੀ ਹਕੀਕਤ, ਇਤਨੀ ਠੰਡੀ ਹਵਾ ਹੈ, ਬਿਲਕੁਲ ਸਾਫ਼ ਹਵਾ ਹੈ। ਦੇਖੋ ਖੇਤਾਂ ਦੀ ਨਾ ਸਾਫ਼ ਹਵਾ ਬਿਲਕੁਲ। ਇਹ ਦੇਖੋ ਫੁੱਲ ਕਿਸ ਤਰ੍ਹਾਂ ਲੈ ਆਉਂਦੇ, ਮਾਸ਼ਾਅੱਲਾ ਕਿਆ ਬਾਤ ਹੈ ਯਾਰ। ਓਏ ਹੋਏ, ਕਾਸ਼ ਇਹ ਫਿਜ਼ਾ ਜਿਹੜੀ ਹੈ ਨਾ ਯਾਨੀ ਕਿ ਹਵਾ ਖਾਣ ਵਾਲੀ ਚੀਜ਼ ਹੁੰਦੀ ਤਾਂ ਮੈਂ ਇਹ ਹੁਣ ਸਾਰੀ ਖਾ ਜਾਣੀ ਸੀ। ਜਿਹੜੀ ਚੱਲ ਰਹੀ ਹੈ ਠੰਡੀ ਠੰਡੀ ਹਵਾ, ਜ਼ਿਆਦਾ ਠੰਡੀ ਵੀ ਨਹੀਂ ਹੈਗੀ,
धुप निकली हुई है माशाल्लाह, और बड़ी खूबसूरत हवा आएगी फुलां दे विच, फसलां दे विच, देखो माशाल्लाह क्या बात है, क्या बात है। और बाकी माशाल्लाह साड़ी प्यारी प्यारी फसलां दा व्यू, जेड़े मेरे भैणा भाई नूं अच्छा लगे कमेंट्स जरूर करना है इस फिजा दा, यानी कि ना इस फिजा दे प्यार दी खातिर। कितनी प्यारी फिजा है माशाल्लाह, जबरदस्त। नूर ही कह रही माशाल्लाह। आ नूर ने अपनी मछलियां वास्ते तो पालक तोड़ी है थोड़ी जी, चल बहुत है ना बेटा, नुकसान थोड़ी करना होना, इतनी बहुत है उन्होंने वास्ते। चलो आप हम घर चलिए। बाकी माशाल्लाह लैणा दे विच पौधे है ने, अन करीब इंशाल्लाह एक मंथ तो पहले पहले इन्होंने नवीं नवीं उत्ते कौंपल होनगियां, फुल होंगे बड़े प्यारे प्यारे, और इंशाल्लाह अन करीब आप देखांगे सारे जेड़े मतलब खिजां का शिकार होए ने ना, बहार का शिकार भी ना होना इंशाल्लाह। और बाकी माशाल्लाह देखो साग हूँ भी पक सकता है, देखो ना कितने प्यारे प्यारे तने खड़े ने साग दे, कितनी जबरदस्त गंदलां आ गई साग दी। और बाकी चलने हैं घर क्योंकि रोटी तैयार हो गई है खा के, तो उस तो बाद चलने हैं वोट कास्ट करें इंशाल्लाह। और बारिश भी नहीं आ रही, पानी भी नहीं लग रहा, तो फिर असी किस तरह की बिजाई करांगे, जिहड़ा धनिया वगैरह गड़ना है उस तरह ही, मतलब बंजर ही जमीन एक किस्म की पई हैगी। हाँ सानू जाके दे ते तोड़ के बिच पावेगा पत्ते, ठीक है ना, इवें साबत नहीं पाने है, तोड़ के पाने, तोड़ के। तेरा दादा अबू हाले बैठा है, चलो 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 अंदर चलो। असी तो क्या रोटी तैयार हो गई होनी, लेकिन हुण पकान लगे है ने, जल्दी पकाओ, भूख बड़ी लगी होगी। और पालक ओ गई मछलियां दे हवाले, नूर ने तोड़ के लैंदी, मैं कह रहण दे, कहंदी नहीं अब्बू लै के जानी है, उन्हां दी खुराक हैगी। अच्छा जी, पर तेरे नाल कदी तोड़न गई होनी है ना, तो तां करके वाकई ओ देखो छोटियां छोटियां किस तरह मुंह पड़ रही ने, सिर्फ अल स्मैल ही आई पालक दी, तो किस तरह ओ दे ओ चंबड़ गईयां दो दो तीन थल्ले छुपदियां ने, रात नूं थल्ले इन्हां सौंदियां ने, थल्ले लग के ने, किस तरह उन्होंने ना मुंह पट लेने, भूख लगी है। चलो कोई नहीं, मैं अस्पताल ही लिया के पाना, अस्पताल दा तो पता नहीं। अल्हम्दुलिल्लाह मैं खाना खा लिया, तो हसन बेटा खा रहा है, और है नहीं रोटी। और बाकी हूँ की बन रहे अपना परोठे, हाँ मैदे दे परोठे बनाने लगे ने, मसाला वगैरह बन गया, जिस तरह नहीं है नान बन दे। अच्छा बेसन सही, वो फिर रोटियां ना खाई जानी है, नहीं नहीं एवे नान खावेगा। अच्छा अच्छा नान, नान बनेंगे बड़े, राइट हो गया, ठीक चलो बनाओ देखने हैं ना। और बाकी पोलिंग स्टेशन ते आ गया वोट कास्ट करने, लेकिन बहुत ज्यादा रश हैगा, बाकी देखने हैं, लगता भी शाम पूरी हो जानी हैगी, ते तकरीबन इत मामला काफ़ी ख़राब है, तकरीबन सुबह का जो दे बंदे आए ने ना उस टाइम के जलीलो खुआर होने लगे ने, ते कोई वापस चले गए ने पर्चियाँ बनवा के, इस करके बाकी देखने हैं कदों साड़ी वारी आती हैगी। अलहमदुल्ला वोट कास्ट करके अबू जीत मैं दोवें आ गया, तुहानू दिखाइए क्योंकि सबूत जरूरी है, देखो माशाल्लाह। और अबू जी भी कास्ट करके आ गए ने, ते कोट रह गया अबू जी का, अंदर चक दे कोट, चक लिया अबू का, दादे अबू का आपदे का कोट लिया, जल्दी फटाफट फटाफट आ जा छेती लिया। और अबू जी तो मैं दोनों गए ना वोट कास्ट करन मिल के, ते अबू जी ले लो कोट, कुछ है ना गिरे, आ फटे हुआ इधर, आ जेब फटी हुई, कुछ है ना गिरे, वे हूने पा ला ना, इतने पा ला, ठीक है फिर अल्लाह हाफिज़। चाह और पीनी, चाय कावा कुछ, आ जा मैं तेना पी लिए कावा, चलो ठीक है अल्लाह हाफिज़, राती मिलेंगे जो नेटवर्क चलिया। और देखिए जी वोट तो कास्ट कर रहे हैं, अल्लाह पाक सब नू इज्जत देवे, लेकिन एक ने तो जितना है तो एक ने हारना है, ये तो फिर जित हार तो जरूरी हैगी, बाकी अल्लाह खैर करेगा, अल्लाह पाक अच्छे तो अच्छा करे, क्योंकि रात हाले काफ़ी पई है, तकरीबन चार का टाइम होया, तकरीबन 5:30 बजे पोलिंग बंद होणगे, और उस तो बाद गिनती शुरू होगी वोटों की, और फिर नताए जाएंगे, और इंशाल्लाह बराह रास्त तुम दसांगे, अपनी जान बराह रास्त नहीं हो सकता, लेकिन अपने विलाग दे विच तुहानू कन्फर्म दसांगे इंशाल्लाह। और जी नेटवर्क अज बंद हैगा, वीडियो अपलोड वगैरह या मतलब साडा सिस्टम वो हैगा बंद,
ਤੇ ਫਾਰਗ ਇੱਥੇ ਬੈਠੇ ਆ ਮੈਂ ਕਿਹਾ ਚੱਲ ਬਾਈ ਜਾ ਥੱਲੇ ਚੱਲਦੇ ਹਾਂ ਕਿਉਂਕਿ ਰਾਤ ਮੈਂ ਗਿਆ ਸੀ ਉਹ ਜੁੱਤੀਆਂ ਵਗੈਰਾ ਸਮਾਨ ਜੂਲਰੀ ਦਾ ਲੈ ਕੇ ਆਇਆ ਸੀ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਔਰ ਚੱਲਦੇ ਹਾਂ ਬਾਈ ਜਾ ਥੱਲੇ ਅੱਬੂ ਜੀ ਵੀ ਆਇਆ ਤਾਂ ਪਹਿਲੇ ਹੀ ਇੱਥੋਂ ਹੀ ਗਏ ਅੱਬੂ ਜੀ ਨੇ ਚੱਲਿਆ ਜਾਣਾ ਸੀ ਲੇਕਿਨ ਬਸ ਜ਼ਹਿਨ 'ਚ ਨਿਕਲ ਗਿਆ ਹੁਣ ਫਾਰਗ ਬੈਠਣ ਲੱਗਿਆ ਤਾਂ ਮੈਂ ਕਿਹਾ ਚੱਲਦੇ ਹਾਂ ਬਾਈ ਜਾ ਥੱਲੇ ਔਰ ਜਾ ਰਹੇ ਜਾਦ ਬਾਈ ਲਈ ਮੋਟਰਸਾਈਕਲ ਹਸਨ ਕੋਲ ਹੈਗਾ ਹਸਨ ਆਪਣੀ ਅੰਮੀ ਨੂੰ ਲੈਣ ਗਿਆ ਪੋਲਿੰਗ ਸਟੇਸ਼ਨ ਤੋਂ ਕਿਉਂਕਿ ਉੱਥੇ ਰਸ਼ ਜ਼ਿਆਦਾ ਹੈਗਾ ਸੀ ਔਰਤਾਂ ਦਾ ਅਤੇ ਤਾਂ ਕਰਕੇ ਬਾਕੀ ਪਹੁੰਚੇ ਖੜੇ ਹਾਂ ਇਨਸ਼ਾਅੱਲਾ ਬਾਈ ਜਹਾਜ਼ ਕੋ ਆ ਗਏ ਜਨਾਬ ਅਸਲਾਮ ਅਲੈਕੁਮ ਸਾਡਾ ਵੀਰ ਲੱਗਾ ਹੋਇਆ ਜਦੋਂ ਵਿਖੀ ਹੋਏ ਹੁਣ ਥੱਕਿਆ ਨਹੀਂ ਸਾਰੀ ਰਾਤ ਜੋੜ ਜੋੜ ਕੇ ਹੁਣ ਫਿਰ ਜੋੜੀ ਜਾਂਦਾ ਬਾਕੀ ਬਹੁਤ ਖੂਬਸੂਰਤ ਨੇ ਯਾਰ ਹੈਂ ਚੱਪਲਾਂ ਜੁੱਤੀਆਂ ਵਗੈਰਾ ਅੱਛੀਆਂ ਨੇ ਯਾਰ ਹਾਂ ਅੱਛੀਆਂ ਹੈਗੀਆਂ ਨੇ ਚਲੋ ਸਹੀ ਹੈ ਮਤਲਬ ਮਰਦਾਵੀਆਂ ਵੀ ਅੱਛਾ ਬ੍ਰਾਂਡ ਹੈਗਾ ਬੱਚਿਆਂ ਦੀਆਂ ਸ਼ੂਜ਼ ਵਗੈਰਾ ਬਾਕੀ ਹੈਗੇ ਨੇ ਚੱਪਲਾਂ ਵਗੈਰਾ ਸੋਹਣੀਆਂ ਹੈਗੀਆਂ ਹਾਂ ਬੱਚਿਆਂ ਦੀ ਬੜੀ ਖੂਬਸੂਰਤ ਨੇ ਨਾ ਬੱਚਿਆਂ ਦੀਆਂ ਬੇਬੀ ਬੜੀਆਂ ਸੋਹਣੀਆਂ ਹੈਗੀਆਂ ਇਹ ਦੇਖੋ ਕਿਤਨੀਆਂ ਪਿਆਰੀਆਂ ਨੇ ਜਾਜ ਬਿਲਕੁਲ ਨਾ ਹਾਰਡ ਹਾਰਡ ਨਹੀਂ ਯਾਨੀ ਕਿ ਨਾ ਖਰਾਬ ਹੋਣ ਵਾਲੀ ਚੀਜ਼ ਹੈਗੀ ਹੈ ਨਾ ਨਹੀਂ ਸੋਫਟ ਨੇ ਲੈਣਾ ਅੱਛੀ ਚੀਜ਼ ਆ ਲੈਦਰ ਚ ਬੜੀ ਪਿਆਰੀ ਚੀਜ਼ ਬਹੁਤ ਅੱਛੀ ਚੀਜ਼ ਆ ਬਿਲਕੁਲ ਨਹੀਂ ਲੈਣੀ ਬਿਲਕੁਲ ਖਰਾਬ ਨਹੀਂ ਚਾ ਪਾਣੀ ਪਾਉਣ ਦੀ ਜ਼ਰੀ ਪਾਵੇਂ ਔਰ ਬਾਕੀ ਮਾਸ਼ਾਅੱਲਾ ਇਹ ਜਿਹੜੀਆਂ ਹੈਗੀਆਂ ਨੇ ਅਲੈਂਸਾਂ ਵਗੈਰਾ ਲੈਂਸਾਂ ਵਗੈਰਾ ਹਾਲੇ ਕਾਫੀ ਪਈਆਂ ਨੇ ਜਿਹੜੀ ਕੋਈ ਚੀਜ਼ ਲੈਣ ਵਾਲੀ ਉਹ ਨਾਲ ਨਾਲ ਤੂੰ ਲਈ ਰੱਖਣਾ ਵਾ ਠੀਕ ਹੈ ਅੱਲਾ ਖੈਰ ਕਰੇਗਾ ਬਾਕੀ ਇੱਕ ਇੱਕ ਪੀਸ ਜੋੜਿਆ ਹੋਇਆ ਕੋਈ ਹਾਲ ਨਹੀਂ ਹੈ ਪਿੱਛੇ ਹੀ ਭਰਿਆ ਪਿਆ ਹੋਣਾ ਚਾਹੀਦਾ ਖਾਨੇ ਦੇਖੋ ਨਾ ਪੈਸੇ ਲੱਗੇ ਇੱਕ ਇੱਕ ਚੀਜ਼ ਜਿਹੜੀ 400 ਰੁਪਏ ਦੀ 350 ਰੁਪਏ ਦੀ ਤਾਂ ਇੱਕ ਇੱਕ ਟਿਊਬ 350 450 ਆ ਦੇਖੋ ਨਾ ਤੁਹਾਨੂੰ ਦਿਖਾਵਾਂ ਦੀ ਚੋਰੀ ਇਹ ਚੋਰੀ ਤੇਰੀ ਪਕੜੀ ਗਈ ਪਿੱਛੋਂ ਖਾਨੇ ਖਾਲੀ ਸਾਰੀਆਂ ਚੀਜ਼ਾਂ ਦੇ ਹੀ ਨੇ ਦੇਖੋ ਪਿੱਛੇ ਖਾਨੇ ਖਾਲੀ ਉਹਦੇ ਹੀ ਖਾਲੀ ਇੱਕ ਇੱਕ ਚੀਜ਼ ਸਾਰੀ ਜੁੜੀ ਹੋਈ ਨੇ ਇੱਕ ਇੱਕ ਚੀਜ਼ ਸਾਰੀ ਜੁੜੀ ਫਿਰ ਜਿਹੜੇ ਬਰੀਕ ਸੋਹਣੀਆਂ ਬਾਰੀਆਂ ਲੱਗ ਰਹੀਆਂ ਲੋਕਾਂ ਦੀ ਦੇਖੀ ਗਈਆਂ ਨਾ ਪਿੱਛੋਂ ਬਦਲਾ ਭਰੀਆਂ ਹੁੰਦੀਆਂ ਨੇ ਮੈਂ ਤਾਂ ਕਹਿ ਰਿਹਾ ਹਾਂ ਲੈਸਾਂ ਦੀ ਪਿੱਛੇ ਦੇਖੋ ਬਿਲਕੁਲ ਖਾਲੀ ਇੱਕ ਇੱਕ ਇਨਸ਼ਾਅੱਲਾ ਇਨਸ਼ਾਅੱਲਾ ਇੱਕ ਦਿਨ ਜਾਣਾ ਫੁੱਲ ਭਰੇ ਹੋਏ ਹੋਣਗੇ ਚਲੋ ਇੱਕ ਦਿਨ ਜਾਣਾ ਫੁੱਲ ਭਰੇ ਹੋਣਗੇ ਆਸਤਾ ਆਸਤਾ ਬਾ ਲੱਗਿਆ ਹੋਇਆ ਅੱਲਾ ਕਰਮ ਕਰੇਗਾ ਇਨਸ਼ਾਅੱਲਾ ਹਾਂ ਬਾਕੀ ਤੇਰੀ ਦੁਕਾਨ ਸਾਜਰੀ ਮਾਸ਼ਾਅੱਲਾ ਮੁਬਾਰਕ ਹੋਵੇ ਜਨਾਬ ਫਿਰ ਇੱਕ ਵਾਰੀ ਹੈ ਬਾਕੀ ਬਾਈ ਕੋ ਖਾ ਪੀ ਵੀ ਲਿਆ ਕਿਉਂਕਿ ਅੱਜ ਸਾਡਾ ਛੁੱਟੀ ਦਾ ਦਿਨ ਸੀ ਇਸ ਤਰ੍ਹਾਂ ਹੀ ਹੈ ਨਾ ਕਿਉਂਕਿ ਨੈਟਵਰਕ ਹੈ ਨਹੀਂ ਤੇ ਆਪਣਾ ਛੁੱਟੀ ਦਾ ਦਿਨ ਨਹੀਂ ਹੈ ਵਰਨਾ ਵਿਲਾਜ ਵਗੈਰਾ ਅਪਲੋਡ ਕਰਦੇ ਸਾਰਾ ਦਿਨ ਜਾਣਾ ਤੰਦੂਰਾਂ ਵੀ ਕੀਤੀ ਤੇਰਾ ਵਾਕਿਆ ਉਹੀ ਹੈ ਮੈਂ ਦੱਸਣ ਲੱਗਿਆ ਸੀ ਭੈਣਾ ਬਾਈ ਨੂੰ ਵੀ ਇਹ ਤਾਂ ਸਾਰਾ ਮਤਲਬ ਲੱਗ ਗਏ ਨੇ ਵੋਟ ਪਾਉਣ ਲੱਗੇ 2.5 ਘੰਟੇ ਉੱਥੇ ਵੀ ਜ਼ਰੀਲ ਹੋਣਾ ਪੈਂਦਾ ਕਾਫੀ ਸਾਰਾ ਬਾਈ ਨੂੰ ਦੁਕਾਨ ਖੋਲ ਕੇ ਬੰਦਾ ਰਹੇ ਇਹਦੀ ਟੈਨਸ਼ਨ ਕੋਈ ਨਹੀਂ ਦੁਕਾਨ ਖੋਲ ਲੈਂਦਾ ਹੁਣ ਇੱਥੇ ਜਾਣਾ ਗਿਆ ਆਪਣੀ ਸਿਸਟਰ ਲੈ ਪਿੰਡ ਸਹੀ ਮੈਂ ਦੁਕਾਨ ਤੇ ਬੈਠਾ ਉਸ ਤੋਂ ਬਾਅਦ ਚੱਲ ਕੇ ਜਾਣਾ ਤੰਦੂਰਾਂ ਹੁਣ ਉਹਦਾ ਤਾਂ ਇੰਤਜ਼ਾਰ ਕਰ ਰਿਹਾ ਮੈਂ ਜਾਨਣਾ ਤਾਂ ਉਹਨੂੰ ਵੇਚਣਾ ਗਵਾਂਢ ਨੇ ਮੇਰੇ ਤੈਨੂੰ ਪਤਾ ਬਾਕੀ ਜਾਜ਼ ਬਾਈ ਸੈਟਿੰਗ ਸੁਡੇ ਨਾਲ ਹੈ ਨਾ ਹੁਣ ਨਾ ਹੁਣ ਇਸ ਤਰ੍ਹਾਂ ਯਾ ਆਵੇ ਮੁੰਡਾ ਹੈ ਉਹਨੂੰ ਬਿਠਾ ਕੇ ਤਾਂ ਤੂੰ ਨਹਾ ਲੈ ਬਿਲਕੁਲ ਫਰੈਸ਼ ਹੋ ਜਾਏਗਾ ਕਿਉਂਕਿ ਕੱਲ ਦਾ ਤੂੰ ਨਹੀਂ ਆਇਆ ਆਪਣਾ ਸਮਾਨ ਲੈਣ ਗਿਆ ਸੀ ਇਹ ਬਾਈ ਜਾਨ ਸਿਰਫ ਨਾਣ ਤੋਂ ਚੱਕ ਕੇ ਲੈਣਾ ਸਾਰਾ ਸਮਾਨ ਮੋਟਰਸਾਈਕਲ ਤੇ ਲੈਣ ਦਾ ਗੱਡੀ ਤੇ ਰੱਖਿਆ ਕੋਈ ਨਹੀਂ ਇਹ ਨਹਾਣ ਦੀ ਵਜ੍ਹਾ ਤੋਂ ਸਿਰਫ ਮਸਲਾ ਬਣਿਆ ਖੁੱਤਾ ਠੀਕ ਹੈ ਨਾ ਨਾਲ ਆ ਹਾਂ ਨਾਲ ਆ ਸੈਟਿੰਗ ਹੋ ਇਹ ਗਰਮੀ ਵੀ ਹੈ ਨਾ ਹੁਣ ਮਾਸ਼ਾਅੱਲਾ ਅੱਗੇ ਤੋਂ ਮੌਸਮ ਨਹੀਂ ਹੈਗਾ ਆ ਧੁੱਪ ਹੈ ਜੀ ਹਾਂ ਕਾਫੀ ਹੁਣ ਧੁੱਪ ਵਗੈਰਾ ਆ ਗਈ ਅਗਲੀ ਉਹ ਗੱਲ ਕੋਈ ਨਹੀਂ ਹੈਗੀ ਹਾਂ ਠੀਕ ਹੈ ਬਾਕੀ ਚੱਲਦੇ ਹਾਂ ਫਿਰ ਹੈ ਅੱਲਾ ਹਾਫਿਜ਼ ਸ਼ਾਮ ਨੂੰ ਆਵਾਂਗੇ ਇਨਸ਼ਾਅੱਲਾ ਠੀਕ ਜੀ ਮਾਸ਼ਾਅੱਲਾ ਘਰੇ ਪਹੁੰਚੇ ਹਾਂ ਅਤੇ ਹਸਨ ਵੀ ਦਸਨ ਦੀ ਅੰਮੀ ਵੀ ਆ ਗਏ ਹਾਂ ਬੋਡਕਾਸਟ ਕਰ ਰਹੇ ਹੋ ਚਲੋ ਠੀਕ ਹੈ ਜੀ ਬੋਡਕਾਸਟ ਹੋ ਗਿਆ ਜੀ ਹਾਂ ਅੱਛੀ ਬਾਤ ਹੈ ਅੱਲਾ ਪਾਕ ਖੈਰ ਸਲਾਮਤੀ ਮੁਲਕ ਦੇ ਵਿੱਚ ਜਿਹੜਾ ਨਾ ਇਹ ਸਿਲਸਿਲਾ ਕਾਮਯਾਬ ਕਰੇ ਬਸ ਅੱਲਾ ਪਾਕ ਜਿਹੜਾ ਸਾਡਾ ਅੱਛਾ ਲੀਡਰ ਹੈ ਉਹਨੂੰ ਕਾਮਯਾਬ ਹਾਂ ਬਸ ਜੀ ਅਸੀਂ ਕੁਝ ਨਹੀਂ ਜਾਣਦੇ ਬਿਲਕੁਲ ਔਰ ਬਾਕੀ ਅੱਜ ਦਾ ਵਿਲਾਗ ਇੱਥੇ ਖਤਮ ਕਰਨੇ ਆ ਤਾਂ ਦੁਆਵਾਂ 'ਚ ਯਾਦ ਰੱਖਿਆ ਜੇ ਕਿਉਂਕਿ ਅਸੀਂ ਵੀ ਬਹੁਤ ਹੀ ਦਿਲੋਂ ਪਿਆਰ ਕਰਨੇ ਆ ਜਿਹੜੇ ਮੇਰੇ ਭੈਣ ਭਾਈ ਮੇਰੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੈ ਔਰ ਜਿਹੜੇ ਮੇਰੇ ਵੀਡੀਓ ਮੁਕੰਮਲ ਵਾਚ ਕਰਦੇ ਨੇ ਯਾਨੀ ਕਿ ਹਕੀਕਤ 'ਤੇ ਬਹੁਤ ਹੀ ਪਿਆਰੇ ਲੱਗਦੇ ਨੇ ਬਹੁਤ ਬਹੁਤ ਸ਼ੁਕਰੀਆ ਬੰਡਲ ਆਫ ਥੈਂਕਸ ਫਿਰ ਬੰਡਲ ਆਫ ਥੈਂਕਸ ਕਿਉਂਕਿ ਹਕੀਕਤ ਇੱਕ ਜਿਸ ਤਰ੍ਹਾਂ ਨਾਲ ਫੈਮਿਲੀ ਮੈਂਬਰ ਹੁੰਦਾ ਤੁਸੀਂ ਇਸ ਤਰੀਕੇ ਬੜੇ ਪਿਆਰੇ ਪਿਆਰੇ ਬਹੁਤ ਵੱਡੇ ਵੱਡੇ ਕਮੈਂਟਸ ਕਰਦੇ ਹੋ ਬਹੁਤ ਸ਼ੁਕਰੀਆ ਅੱਲਾ ਹਾਫਿਜ਼ ਅੱਲਾ ਨਿਗਹਿਬਾਨ ਆਪਣਾ ਖਿਆਲ ਰੱਖਣਾ